ਵਾਹਿਗੁਰੂ ਆਹੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਪ੍ਰਭ ਕਿਰਪਾ ਤਾਰੀ ਬਾਣੀ ਆਈ ਤਿੰਨ ਸਗਲੀ ਤਿੰਨ ਮਟਾਈ ਦਿਆਲ ਪੁਰਖ ਮਿਹਰਬਾਨਾਰ ਨਾਨਕ ਸਾਜਿਬ ਖਾਨਾ ਆਵੋ ਸਿੱਖ ਸਤਿਗੁਰ ਕੇ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆਸ਼ਿਰਵਾਣੀ ਜਿਨ ਕੋ ਨਦਰ ਕਰਮ ਹੋਏ ਹਿਰਦੇ ਤਿਨਾ ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਓ ਸਾਰੰਗ ਪਾਣੀ ਇਹ ਨਾਨਕ ਸਦਾ ਗਾਓ ਇਹ ਸੱਚੀ ਬਾਣੀ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹਿ ਸਿਵਕ ਜਨ ਮਨ ਤਖ ਗੁਰੂ ਨਿਸਤਾਰੇ ਵਾਹਿਗੁਰੂ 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 ਵਾਹਿ
परम सत्कारयोग गुरु प्यारी साध संगत जीओ, ख्याल बाहर जाण तो रोकिए, चित विरतियां नूं एकागर करिए, रसना दी पवित्रता दे वास्ते सारे ही उचारण करो जी। सतनाम श्री वाहिगुरु साहिब जीओ, पातशाह दी रहमत होई है। हफ्तावारी सत्संग समागम दे अंदर सानू गुरु दरबार दे विच हाजरी भरन दा सुभाग प्राप्त हो रहा है। आप जी अपने कम्मां कारां नूं रझेवियां भरपूर जिंदगी दे विचों समां कढ के कम्मां कारां नूं पिठ दे के सतगुर दे दरबार विच पहुंचे हो, ते काफ़ी समय तो आप जी ने रब्बी बाणी दे कीर्तन सरवण कीते। कल युग में कीर्तन प्रधाना, गुरमुख जपिए लाए ध्याना, आप तरे सगल कुल तारे, हर दरगे पत सिउ जाएन। ये बहुत बड़ी कीर्तन भगती है जो कि कल युग में कीर्तन प्रधाना। सब तो वड्डा पुन यही है, कल में एहो पुन गुण गोबिंद गाए। जदों असीं गाउंदे हाँ सारे रल के, कई कोटक जग फला सुन गावन हारे राम। सुन रहे सी प्रबंधकां पासों अज जगह जगह दे उत्ते गल चल रही है, सारे वर्ल्ड वाइड सारे संसार दे विच ही एक वायरस फैली है जिस दी गल सारे कर दे रहे। करोना वायरस मीडिया नू दे विच देख लो, होर जगह ते एक साढ़े अंदर बहुत बड़ा है फोविया हो गया कि पता नहीं की बनना है। जदों के पातशाह जी महाराज दस रहे हैं सर्व रोग का औखद नाम, कल्याण रूप मंगल गुण गाम। ये तो पहले ही पातशाह ने फरमान कर दिता कि संसार रोगी नाम दारू मैल लागे साच बिना, कि सारा संसार ही रोगी है। इतों तक कह दिता कि जो भी दिस रहा है, जो जो दिस है सो रोगी। फिर रोग तो रहत कोई है, वो है गुरु। रोग रहत मेरा सतगुर जोगी। गुरु की हन, गुरु है बाणी। दे नहीं गुरु शब्द मिलावा होते, देह मिलावा ना है। शब्द जिहड़ी ये है बाणी, ये गुरु है बाणी, वो रास्ता दसदी है कि कित्थे असी पहुँचना है। जिथे दवाई पई है तो सब दे अंदर कोई ऐसा इंसान नहीं जिस दे कोले दवाई है नहीं। हर औखद सब घट है पाई। पता क्यों नहीं लगता, जदों साडे अंदर पई है नाम दी दवाई, गुरु पूरे बिन विध ना बनाई। क्योंकि विधि नहीं पता लगता, गुरु वाणी जो बाणी गुरु, गुरु है बाणी, ये जुगो जुग अटल है। ये रोग तो रहत है, तो सानू भी ये जुगत दसदी है कि किस तरह के नाल यह बाणी जो जियो जाने तिस अंतर रवे हरनामा। वो डायरेक्शन दस रही है कि कित्थे नाम पिया है, उत्थे तक पहुँचन वास्ते जो सारा प्रोसैस है, प्रोसीजर है, जो अडोप्ट करना है। वो जिमें कोई असी फार्मूला अपलाई कर लिए, प्रॉब्लम सॉल्व हो जाती है। जे अलजावरा मैथमैटिक्स दे विच कैलकुलेशंस करी चलो, फार्मूला पता नहीं नैट रिजल्ट ते नहीं पहुँच सकते। इस तरह इस घर दे विच घर में घर दिखाए दे सो सतगुर पुरख सजान। हुण वो रोग तो रहत सतगुर जी सानू भी ये दस रहे हैं कि सारे दुखां दा, सारे रोगां दा इलाज कोई है,
ਕਲਯੁਗ ਨਾਨਕ ਨਾਮ ਸੁਖਾਲਾ, ਬਹੁਤ ਸੌਖਾ ਸਤਿਗੁਰੂ ਜੀ ਲੈ ਕੇ ਆਏ। ਤਿੰਨ ਹਿੱਸਿਆਂ ਦੇ ਵਿੱਚ ਬਾਰੀ ਆਉਣ 'ਤੇ ਬੋਲੀਏ, ਨਾਮ ਕਹਿਤ ਗੋਬਿੰਦ ਕਾ ਸੂਚੀ ਪਈ ਰਸਨਾ, ਰਸ ਨਾਲ ਭਰ ਜਾਂਦੀ ਹੈ ਰਸਨਾ। ਜਦੋਂ ਅਸੀਂ ਗਾਉਂਦੇ ਹਾਂ ਫਿਰ ਫਲ ਵੀ ਬਹੁਤ, ਗੁਣ ਗਾਵਤ ਤੇਰੀ ਉਤਰ ਸਮੈਲ, ਬਿਨ ਸਜਾਏ ਹੋਮੈ ਬਿਖ ਫੈਲ। ਜਦੋਂ ਅਸੀਂ ਇਹ ਕਰਦੇ ਹਾਂ ਸਾਰੇ ਦੁੱਖ ਸਾਰੇ ਰੋਗ ਦੂਰ ਹੋ ਜਾਂਦੇ ਹਨ। ਤੇਰੇ ਸਾਰਿਆਂ ਦੁੱਖਾਂ ਦੀ ਦਾਰੂ, ਦੁੱਖਾਂ ਦੀ ਦਾਰੂ ਇੱਕੋ ਨਾਮ ਵਾਹਿਗੁਰੂ ਦਾ। ਤੇਰੇ ਸਾਰਿਆਂ ਦੁੱਖਾਂ ਦੀ ਦਾਰੂ, ਸਾਰਿਆਂ ਦੁੱਖਾਂ ਦੀ ਦਾਰੂ ਤੇਰੇ ਸਾਰਿਆਂ। ਮੰਤਰ ਹੈ ਜਪ ਹੋਮੇ ਖੋਈ, ਕਿਉਂਕਿ ਜਿਹੜੇ ਰੋਗ ਹਨ ਉਹਨਾਂ ਦੀ ਗਿਣਤੀ ਬਾਕੀਆਂ ਦੇ ਵਿੱਚ ਵੀ ਕੀਤੀ ਹੈ। ਉਹਨਾਂ ਜਾਨਵਰਾਂ ਨੂੰ ਪੰਛੀਆਂ ਨੂੰ ਇੱਕ ਇੱਕ ਰੋਗ ਹੈ, ਪਰ ਇਸ ਇਨਸਾਨ ਦੇ ਵਿੱਚ ਪੰਜ ਅਸਾਧ ਰੋਗ ਹਨ, ਸ਼ਬਦ ਦਾ, ਸਪਰਸ਼ ਦਾ, ਰੂਪ ਦਾ, ਰਸ ਦਾ, ਗੰਧ ਦਾ। ਫਿਰ ਵਿਸ਼ੇ ਹਨ ਕਿੱਡੇ ਕਿੱਡੇ ਐਸੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੋਰ ਹਨ। ਸ਼ਬਦ, ਸਪਰਸ਼, ਰੂਪ, ਰਸ, ਗੰਧ ਇਹ ਵਿਸ਼ੇ ਹਨ। ਆਸਾ, ਆਦੇਸ਼ਾ, ਤ੍ਰਿਸ਼ਨਾ ਇਹ ਡੈਣਾ ਹਨ। ਕਿੰਨਾ ਕੁਝ ਲੱਗਿਆ ਹੋਇਆ ਹੈ।
ਕਹਿੰਦੇ ਇਹਦੇ ਵਿੱਚ ਕੀ ਆਸ ਰੱਖੀਏ ਪੰਜ ਅਸਾਧ ਰੋਗ ਜਾ ਮਹਿ ਤਾਂ ਕੀ ਕੇਤਕ ਆਸ। ਇਹ ਸਭ ਤੋਂ ਵੱਡਾ ਜਿਹੜਾ ਰੋਗ ਹੈ ਹੋਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਂਗਲ ਵਸ ਲੀਨਾ। ਜੇ ਕਾਮ ਦਾ ਰੋਗ ਹਾਥੀ ਨੂੰ ਹੈ ਕਿੱਡਾ ਉਦੋਂ ਸਾਰੀ ਜ਼ਿੰਦਗੀ ਦੀ ਗੁਲਾਮੀ ਭੁਗਤਦਾ, ਕਾਲ ਬੂਤ ਕੀ ਹਸਤਨੀ ਮਨ ਬੌਰਾ ਰੇ ਅੰਕਤ ਸਿਹੋ ਸੀਸ। ਚਲੋ ਇਹ ਤਾਂ ਇੱਕ ਇੱਕ ਦੀ ਗੱਲ ਹੈ, ਸਾਡੇ ਵਿੱਚ ਸਾਰੇ ਹੀ ਹਨ। ਪਾਤਸ਼ਾਹ ਜੀ ਦਾ ਇਹ ਫਰਮਾਨ ਕਿ ਜੋ ਦੀਸੈ ਸੋ ਸੋ ਰੋਗੀ, ਕਿਉਂਕਿ ਇੱਕ ਵਾਤਾਵਰਨ 'ਚ ਇੱਕ ਐਸਾ ਐਟਮੋਸਫੀਅਰ ਹੈ, ਕਲਾਈਮੇਟ ਬਣਿਆ ਹੈ ਕਿ ਦੂਸ਼ਿਤ ਹੋ ਗਿਆ, ਇਹਦੇ ਵਿੱਚ ਵਾਇਰਸ ਫੈਲ ਗਈ ਅਤੇ ਇਹਦੇ ਵਿੱਚ ਅਸੀਂ ਸਾਰੇ ਸਾਹ ਲੈਂਦੇ ਹਾਂ ਅਤੇ ਨਾਲ ਹੁਣ ਦੂਜੇ ਪਾਸੇ ਇੱਥੇ ਤਾਂ ਪਾਤਸ਼ਾਹ ਦੀ ਫਿਰ ਵੀ ਕਿਰਪਾ ਕਹਿ ਲਓ ਕਿ ਤੁਸੀਂ ਸੱਤ ਸਮੁੰਦਰਾਂ ਪਾਰ ਵਤਨਾਂ ਤੋਂ ਦੂਰ ਬੈਠੇ ਹੋ, ਇੱਥੇ ਤਾਂ ਇਸ ਗੱਲ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ ਕਿ ਪਾਣੀ ਅਤੇ ਹਵਾ ਜਲਵਾਯੂ ਦੂਸ਼ਿਤ ਨਾ ਹੋਵੇ, ਕਿਉਂਕਿ ਇਹਦੇ ਵਿੱਚ ਸਾਰਿਆਂ ਦੇ ਰਹਿਣਾ, ਇਹਦੇ ਵਿੱਚ ਸਾਰਿਆਂ ਨੂੰ ਲੋੜ ਹੈ। ਸਾਢੇ ਤ੍ਰੈ ਮਣ ਦੇਹਰੀ ਚੱਲੇ ਪਾਣੀ ਅੰਨ, ਇਹ ਬਹੁਤ ਲੋੜ ਹੈ। ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਜਿਹੜੀ ਪਾਣੀ ਅਤੇ ਹਵਾ ਇਹ ਪਵਿੱਤਰ ਹੈ ਤਾਂ ਫਿਰ ਦੇਖ ਲਓ ਕਿ ਇਹਦੇ ਨਾਲ ਕਿੰਨਾ ਸਾਫ਼ ਸੁਥਰਾ ਵਾਤਾਵਰਣ ਹੈ, ਵੇਵਸ ਵਾਈਬ੍ਰੇਸ਼ਨਸ ਹਨ। ਹੁਣ ਇੱਥੇ ਸਤਿਗੁਰਾਂ ਦੇ ਦਰ 'ਤੇ ਆ ਕੇ ਇਹ ਗੱਲ ਨਹੀਂ ਕਿ ਇੱਥੇ ਸਾਰੇ ਬੈਠ ਕੇ ਸੰਗਤ 'ਚ ਬੈਠਦੇ ਹਨ, ਪੰਗਤ 'ਚ ਬੈਠਦੇ ਹਨ। ਇੱਕ ਪਰੰਪਰਾ ਚੱਲੀ ਆਉਂਦੀ ਹੈ, ਪਹਿਲਾਂ ਪੰਗਤ ਪਾਛੇ ਸੰਗਤ, ਪਹਿਲਾਂ ਲੰਗਰ ਪਾਛੇ ਮੰਦਰ। ਜੋ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ 52 ਆਖਰੀ ਬਚਨ, ਉਹਨਾਂ ਦੇ ਵਿੱਚ ਵੀ ਇਹ ਆਇਆ ਕਿ ਪਹਿਲਾਂ ਲੰਗਰ ਬਣਾਉਣਾ ਚਲਾਉਣਾ, ਫਿਰ ਮੰਦਰ ਆਪੇ ਹੀ ਬਣ ਜਾਣਾ। ਇਸ ਤਰ੍ਹਾਂ ਭੁੱਖੇ ਭਗਤ ਨਾ ਕੀਜੈ ਜਹਿ ਮਾਲਾ ਆਪਣੀ ਲੀਜੈ। ਹੁਣ ਜਦੋਂ ਵੀ ਛਕੋ, ਹੁਣ ਲੰਗਰ 'ਚ ਕਿਉਂ ਪ੍ਰਸ਼ਾਦ ਕਹਿੰਦੇ ਹਾਂ, ਪ੍ਰਸ਼ਾਦਾ, ਹੁਣ ਆਪਾਂ ਆਮ ਰੋਟੀ ਕਹਿੰਦੇ ਹਾਂ, ਲੰਗਰ 'ਚ ਪ੍ਰਸ਼ਾਦਾ ਕਿਹਾ ਜਾਂਦਾ, ਉਹ ਪ੍ਰਸ਼ਾਦ ਹੈ। ਕਿਉਂਕਿ ਉਹ ਪ੍ਰਸ਼ਾਦ ਕਿਵੇਂ ਬਣ ਗਿਆ, ਜਦੋਂ ਉਹਦੇ ਉੱਤੇ ਦ੍ਰਿਸ਼ਟੀ ਪੈਂਦੀ ਹੈ, ਉਹ ਭਾਵਨਾ ਬਣਦੀ ਹੈ, ਨਾਮ ਜਪਦੇ ਹੋਏ ਇਹ ਪਕਾਉਂਦੀਆਂ ਹਨ ਮਾਤਾਵਾਂ ਭੈਣਾਂ ਬੱਚੀਆਂ, ਉਹਦੇ ਫਿਰ ਬੇਸਿਕ ਐਲੀਮੈਂਟ ਬਦਲ ਜਾਂਦੇ ਹਨ। ਹੁਣ ਅੰਮ੍ਰਿਤ ਛਕਾਉਂਦੇ ਹਨ, ਦ੍ਰਿਸ਼ਟੀ ਪਾ ਕੇ ਪੰਜ ਬਾਣੀਆਂ ਦਾ ਪਾਠ ਹੁੰਦਾ ਹੈ, ਉਹ ਪਾਣੀ ਦੀ ਤਸੀਰ ਬਦਲ ਗਈ, ਉਹ ਕਿੰਨਾ ਅੰਮ੍ਰਿਤ ਬਣ ਗਿਆ, ਅੰਮ੍ਰਿਤ ਪੀਵੇ ਅੰਮ੍ਰਿਤ ਹੋਏ। ਅਤੇ ਇਸੇ ਤਰ੍ਹਾਂ ਇਹ ਨੌ ਨਿੱਧ ਅੰਮ੍ਰਿਤ ਪ੍ਰਭ ਕਾ ਨਾਮ ਇਹ ਸਰੀਰ ਦੇ ਵਿੱਚ ਵੀ ਹੈ। ਹੁਣ ਇੱਥੇ ਆ ਕੇ ਸਤਿਗੁਰ ਦੇ ਆ ਕੇ ਦਰ 'ਤੇ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਪੰਨਾ, ਜਿਹੜੇ ਰੋਗ ਹਨ ਹੈ ਤਾਂ ਅੰਦਰ ਹੀ, ਉਹ ਸਾਰਿਆਂ ਦਾ ਡੇਰਾ ਭੰਨ ਦਿੱਤਾ। ਕਿਵੇਂ? ਜਦੋਂ ਇਹ ਮੰਤਰ ਦੀ ਵਰਤੋਂ ਕੀਤੀ, ਇਹ ਮੰਤਰ ਉਸ ਨਾਮ ਤੱਕ ਪਹੁੰਚਾ ਦਿੰਦਾ ਹੈ ਪੰਜ ਪਿਆਰੇ। ਹੁਣ ਕਿਉਂਕਿ ਪ੍ਰੈਕਟੀਕਲ ਰੂਪ ਦੇ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਸਾਡਾ ਗੁਰੂ ਬਾਣੀ ਹੈ, ਸ਼ਬਦ ਹੈ, ਇਸ ਕਰਕੇ ਪ੍ਰੈਕਟੀਕਲ ਰੂਪ ਦੇ ਵਿੱਚ ਪੰਜ ਪਿਆਰੇ ਅੰਮ੍ਰਿਤ ਛਕਾਉਣ ਸਮੇਂ ਇਹ ਮੰਤਰ ਦ੍ਰਿੜ ਕਰਵਾਉਂਦੇ ਹਨ, ਮੂਲ ਮੰਤਰ, ਗੁਰਮੰਤਰ। ਸਤਸੰਗ ਦੇ ਵਿੱਚ ਆਪਾਂ ਪਿਛਲੇ ਸਤਸੰਗ ਤੋਂ ਵਿਚਾਰ ਕਰਦੇ ਆ ਰਹੇ ਹਾਂ ਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮਿੱਠਾ। ਫਿਰ ਅੰਦਰ ਦਾ ਰਸਤਾ ਖੁੱਲ੍ਹਦਾ, ਸੈਲਫ ਰਿਸਰਚ ਹੁੰਦੀ ਹੈ, ਬੈਠ ਕੇ ਪਤਾ ਲੱਗਦਾ ਇਹ ਮੰਤਰ ਬਹੁਤ ਫੋਰਸਫੁੱਲ ਹੈ, ਜਿਹੜਾ ਉਸ ਨਾਮ ਤੱਕ ਪਹੁੰਚਾ ਦਿੰਦਾ ਹੈ। ਕਿਉਂਕਿ ਨਾਮ ਬਾਹਰੋਂ ਨਹੀਂ ਕੋਈ ਦਿੰਦਾ, ਬਾਹਰੋਂ ਗੁਰੂ ਮੰਤਰ ਦਿੰਦੇ ਹਨ। ਬਾਹਰ ਐਵੇਂ ਰੌਲਾ ਹੈ ਕਿ ਉੱਥੇ ਨਾਮ ਮਿਲੂ, ਨਾਮ ਜਿੱਥੇ ਹੈ ਉਹ ਤਾਂ ਅੰਦਰ ਹੈ। ਸਤਿਗੁਰੂ ਜੀ ਨਿਸ਼ਾਨੀ ਦੱਸਦੇ ਹਨ,
नौ निद अमृत प्रभ का नाम देही मैं इसका विश्राम। उत्थों की निशानी की है, सुन समात अनहत तहनात कहन ना जाई अचर्ज विस्मात। एक ते दो ऐ टकराए आहट दी आवाज पैदा हुई, पर एक आवाज अंदर ऐसी है वो सुनाई देंदी है जद असी पूरे टकाच बैठते हैं। अमृत वेला है, शरीर नू एनर्जी मिली है, सौ के सैल चार्ज होए ने, दिमाग ते कोई भार नहीं, पेट ते कोई भार नहीं। उस समय की करो, उस समय कर इशनान, सिमर प्रवे अपना, फिर की हो जू मन तन पे अरोगा। कोट बिगन लाथे प्रभ शरणा, परगटे भले संजोगा। हुण करोड़ां ही बिघन जिहड़े ने उतर जांदे ने, हुण हरिमंदर साहब जांदे आ, उस सरोवर दे विच इशनान करदे आ, पाणी दे उत्ते बाणी दा असर है, तसीर बदल गई, अमृत दा सरोवर बन गया। लगातार बाणी पढ़ी जांदी है, पाणी ते असर बहुत छेती हुंदा है, ये असर कबूलदा है। ए ताई सतगुरु जी ने जिहड़ी शक्ति प्रगट की, पहला हमन करदे सन, उहदे नाल वातावरण पवित्र हुंदा, अहूतियां पाई जांदे, कई तो हमन करदे करदे सालां दे साल लंघ जांदे, उहदे च अग चों शक्ति प्रगट कर हुंदी, फिर उह नुकसान भी कईआं दे हो जांदे कि दूसरे दा नुकसान करन वास्ते। पर इत्थे सरबत दा भला मंगिया जांदा है, नाम नाल जोड़िया जांदा, नानक के कर केवल नाम। ते जिहड़ी शक्ति प्रगट कीती उह पाणी दे विचों प्रगट कीती, इह बाणी दे नाल इह किसे दा नुकसान नहीं करदी। बाणी प्रभ की सब को बोले, आप अडोल, कदे भी डोलदा ही नहीं जे इहदे नाल जुड़ जो, कब होना डोले। असी डोलदे हाँ, तू काहे डोले प्राणियाँ, क्योंकि साढ़े जिहड़े सवास आने हैं वो तो गिणती दे ने, ना घटते ने ना वधदे ने। गणकाले सब दिवसास ने घटन वढ़न तिल सार, जीवन लोरे महमोह नानक ते उगवार। असी सोचते हाँ हुण भाई गुरदास जी कहिंदे जे इन्ना ही हुंदा, उन्होंने एक वैद की मिसाल दिती है, क्योंकि उस नूं इह सी दृष्टि उहदी अमृत वरसदा सी, जिथे पैंदी सुके कास्ट हरिया दरख्त भी हरे कर दिंदी। हुण तशक नाग नाल तकरार वधिया, जदों जा रहा सी उह जनमेजी दे जिहड़े ऐसे जग हुंदे, उहनां दिनां च बड़ी लंबी कथा है इह अर्थ समझण वास्ते, सरोह विचार। हुण उहदे नाल तकरार होया, कहिंदे किन्नी कु शक्ति है, कहिंदे आ दरख्त नूं उहने सुका दिता, उहने दृष्टि पाई, वैद जी ने हरा कर दिता। कहिंदे फिर तां बड़ा है, इस तरह दा होना है। ते उह सप जिहड़ा सी तशक नाग खूंडी बन के रस्ते च पै गया, जदों उहने चुक के इत्थे खुरक होई, पिछे दृष्टि ना गई, उत्थे चढ़ाई कर गया। जड़ी बूटी जे जीव है क्यों मरे तनंतर, भाई गुरदास जी कहिंदे। पर इंसान चाहुंदा है कि मैं होर जीवां, सवास तो नहीं आने हैं। इस करके ये अरदास करिए कि जिहड़ी साडी सिक्खी है ये सिदक केसां सवासां तक निभ जावे, आखरी सवास ते भी ये आवे। बैखरी बाणी च बोल के करो, रसना रस नाल भरदी है, फिर मध्यमां च हुंदा, फिर हिरदे दे विच हुंदा, बिन जिहबा जो जपे है आए। हुण करके देखो किवें करना है। हायर क्लास दे विच जिवें स्टूडेंट वड्डियां क्लासां दे फिर बोलदे नहीं, छोटियां च उची उची मुहारनियां पढ़ाउंदे सन, हुण तां समां ही बदल गया। उह समां जदों इह अवस्था आउंदी है कि उत्थे फिर इह बाहरले कन्न भी कम करनों हट जांदे ने, बाहरों नहीं सुणदे आवाज़,
ਨੌ ਦਰਵਾਜ਼ੇ ਜਿਹੜੇ ਬਾਹਰ ਨੂੰ ਖੁੱਲ੍ਹਦੇ ਨੇ, ਇਹਨਾਂ ਨੂੰ ਠਾਕ ਦਿੱਤਾ ਮੰਤਰ ਬਲ ਨਾਲ, ਅੱਖਾਂ ਵੀ ਅੰਦਰ ਨੂੰ, ਤੀਜਾ ਨੇਤਰ ਦਿਵ ਨੇਤਰ ਖੁੱਲ੍ਹਦੇ ਨੇ, ਦਿਵ ਕੰਨ ਪ੍ਰਾਪਤ ਹੁੰਦੇ ਨੇ, ਅਤੇ ਉੱਥੇ ਫਿਰ ਇਸ ਤਰ੍ਹਾਂ ਦੇ ਨਾਲ ਕਰੀਦਾ ਹੈ, ਬਿਨ ਜਿਹਬਾ ਜੋ ਜਪੇ ਹੈ ਆਏ, ਕੋਈ ਜਾਣੇ ਕੈਸਾ ਨਾਉ। ਜਪ ਲੈ ਪਿਆਰਿਆ ਬਿਨਾ ਜਿਹਬਾ ਦੇ ਤੂੰ ਆਏ ਗੁਰੂ, ਬਿਨਾ ਜੀ ਬਾਤੇ ਤੂੰ ਆਏ ਗੁਰੂ, ਬਿਨਾ ਬਿਨ ਜਿਹਬਾ ਜੋ ਜਪੇ ਹੈ ਆਏ, ਕੋਈ ਹਿਰਦੇ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਹੁੰਦਾ ਹੈ। ਇਹਨੂੰ ਬੈਖਰੀ ਤੋਂ ਮਧਮਾ ਪਸੰਤੀ ਬਾਣੀ ਕਿਹਾ, ਫਿਰ ਪਰਾ ਬਾਣੀ ਦੇ ਵਿੱਚ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਬੈਠਦੇ ਹਾਂ, ਕਿਉਂਕਿ ਜਿਹੜੀ ਇਹ ਪਰਾ ਬਾਣੀ ਹੈ ਇਹਦੇ ਵਿੱਚ ਸਵਾਸ ਦੇ ਰਾਹੀਂ ਇਸ ਮੰਤਰ ਦਾ ਜਾਪ ਹੁੰਦਾ ਹੈ। ਜਿਹੜੇ ਸਵਾਸ ਹਨ, ਹੁਣ ਵਾਰ ਵਾਰ ਕਿਹਾ ਜਾਂਦਾ ਕਿ ਦੂਸਰੇ ਦੇ ਨੇੜੇ ਨਾ ਜਾਓ, ਸੰਪਰਕ 'ਚ ਨਾ ਜਾਓ, ਉਹਦੀ ਸਵਾਸ ਰਾਹੀਂ ਵਾਇਰਸ ਆ ਜਾਣੀ ਹੈ, ਉਹ ਕੀਟਾਣੂ ਪ੍ਰਵੇਸ਼ ਕਰ ਜਾਂਦੇ ਨੇ। ਪਰ ਜਿਹੜੇ ਇਹ ਅਸੀਂ ਸਵਾਸ ਨੂੰ ਕੰਟਰੋਲ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ, ਵਾਸ਼ ਕਰਦੇ ਹਾਂ, ਜਦੋਂ ਇਨਹੇਲ ਸਵਾਸ ਜਾਂਦਾ ਡੂੰਘਾ ਡੀਪ ਬਰੀਥ, ਪੂਰੀ ਆਕਸੀਜਨ ਪ੍ਰਾਣਵਾਯੂ ਅੰਦਰ ਜਾਂਦੀ ਹੈ। ਖਾਲੀ ਸਵਾਸ ਨਹੀਂ, ਇਹਦੇ ਉੱਤੇ ਕੀ ਸੁਣਨਾ ਵਾਹੇ, ਫਿਰ ਅੰਦਰ ਥੋੜ੍ਹਾ ਜਿਹਾ ਰੋਕੋ, ਫਿਰ ਛੱਡੋ। ਜਦੋਂ ਬਾਹਰ ਛੱਡਦੇ ਹਾਂ ਅੰਦਰੋਂ ਬਿਮਾਰੀਆਂ ਬਾਹਰ ਕੱਢ ਦਿੰਦੀ ਹੈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਹੁਣ ਕਾਰਬਨ ਡਾਈਆਕਸਾਈਡ ਬਾਹਰ ਆਈ, ਇਹ ਸਵਾਸ ਜਦੋਂ ਗਿਆ ਬਾਹਰ ਨੂੰ, ਪਤਾ ਨਹੀਂ ਦੁਬਾਰਾ ਆਵੇ ਅੰਦਰ ਨਾ ਆਵੇ। ਹਮ ਆਦਮੀ ਹਾਂ, ਇੱਕਦਮੀ ਮੋਹਲਤ ਮੋਹਤ ਨਾ ਜਾਣਾ, ਦਮ ਆ ਗਿਆ ਤਾਂ ਆਦਮੀ, ਨਹੀਂ ਤਾਂ ਗਿਆ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇਸ ਵਾਸਤੇ ਜਿਹੜੀ ਸ਼ੁਰੂਆਤ ਹੀ ਹੈ ਅੰਮ੍ਰਿਤ ਵੇਲੇ ਤੋਂ, ਰਾਤ ਦੇ ਸੌਣ ਤੱਕ ਦਾ ਸਮਾਂ, ਇਹ ਇਸ ਤਰ੍ਹਾਂ ਦੇ ਨਾਲ ਸਾਡਾ ਟਾਈਮ ਟੇਬਲ ਹੋਵੇ। ਕੀ ਹੋਵੇ? ਉਠਤ ਬੈਠਤ ਸ
सोवत नाम कहो नानक जन के सदकाम। जो डेफिनेशन है सिखी दी परिभाषा है वो यही है गुर सतगुर का जो सिख अखाए दो पाल के उठ हर नाम ते आवे ये उद्यम करे पाल के परवाती स्नान करे अमृत सरनावे देश गुरु हर हर जप जप सब क्लिक पाप दुख लै जावे फिर चढ़े तीर्थ गुरबाणी गावे पहले उठ दे हर नाम ते आवे जो आए मेरा हर हर सो गुर सिख गुरु मन पावे खालसा किनू कहा है आत्म रस जी जान ही सो है खालस देव प्रभ में मोह में तास में रंचक नाहिन पेव जिहड़ा इस रस नूं माणदा है ओ खालसा है खालसा मेरो रूप है खास खालसे मैं हूं करो नवास जिहड़ा नाम दे विच नवास होना सैल्फ रिसर्च करदे करदे अंदरली खोज करदे करदे नाम तक रसवाई हो जांदी है। हुण अमृत वेले उठ के इशनान करके जदों ये करदे अभ्यास इहदे नाल साडियां सारियां चिंतावां दूर हो जांदियां ने क्योंकि मन इक मन ने दौड़ना मन दा सवाए मन दे नाल सारा वास्ता है मम्मा मन सुकाज है मन साधे सिद्ध होए मन ही मन सु कहे कबीरा मन सा मिलिया ना कोई मन नाल साथ है मन नाल ही झगड़ा है हुंदा है सारी गलबात इहदी है। हुण इहनू दौड़न तो रोकना दौड़दा किस ते सवार हो के इहदी सवारी है पौण इह मन उड़न पंखेरू बणका स्वास दी सवारी स्वास नू कंट्रोल करो अंदर नूं जांदा तां वी बाहर नूं आउंदा तां वी इहदे नाल इह अभ्यास इह प्रैक्टिस बार बार करो बारंबार बार प्रभ जपिए पी अमृत इह मन तन पिए जिहड़ा नौ निध अमृत प्रभ का नाम अमृत हर हर नाम है मेरी जिंदड़ी हर अमृत गुरमत पाए राम होमे माया बिखै मेरी जिंदड़ी हर अमृत
ਉਹ ਜਿਹੜਾ ਨਾਮ ਅੰਮ੍ਰਿਤ ਹੈ, ਹੋਮੇ ਵਿਖ ਲਹਿ ਜਾਏ, ਇਹ ਮਾਰਨ ਦਾ ਹੋਮੇ ਨੂੰ ਇਹ ਮੰਤਰ ਹੈ। ਜਦੋਂ ਅੰਮ੍ਰਿਤ ਛਕ ਕੇ ਮੰਤਰ ਲੈਂਦੇ ਹਾਂ, ਮੂਲ ਮੰਤਰ ਗੁਰਮੰਤਰ ਦਾ ਅਭਿਆਸ ਕਰਦੇ ਕਰਦੇ ਸਵਾਸ ਤੇ ਆ ਗਿਆ, ਅਵਸਥਾ ਕਿੰਨੀ ਉੱਚੀ ਹੋ ਗਈ। ਸਤਿਗੁਰਾਸਨ ਵਿਸਰੈ ਹਰ ਨਾਮ ਮਨ ਮੰਤ, ਧਨ ਸਿਸੀ ਨਾਨਕ ਪੂਰਨ ਸੋਈ ਸੰਤ। ਫਿਰ ਸੰਤ ਅਨੰਤ ਹੈ, ਅੰਤਰ ਨਾਹੀ, ਸੋ ਅੰਤਰ ਜੋ ਅੰਦਰ ਹੈ ਸੋ ਬਾਹਰ ਅਨੰਤ, ਘੱਟ ਘੱਟ ਵਿਆਪ ਰਿਹਾ ਭਗਵੰਤ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਅੰਤਰ ਕੋਟ ਸਜੇ ਹਟ ਨਾਲੇ, ਅੰਦਰ ਵੀ ਬਾਜ਼ਾਰ ਨੇ। ਕਿੰਨਾ ਕੁਝ ਅੰਦਰ, ਜੋ ਬ੍ਰਹਿਮੰਡ ਚ ਹੈ ਉਹ ਇਸ ਪਿੰਡ ਵਿੱਚ ਹੈ। ਪਰ ਇਹਦੇ ਦਰਵਾਜ਼ੇ ਸਰੀਰ ਦੇ ਬਾਹਰ ਨੂੰ ਖੁੱਲਦੇ ਨੇ, ਨੌ ਘਰ ਦੇਖ ਜੋ ਕਾਮਣ ਭੁੱਲੀ, ਬਸਤ ਅਨੂਪ ਨਾ ਪਾਈ। ਜਦੋਂ ਸਵਾਸ ਤੇ ਕੰਟਰੋਲ ਕਰਿਆ, ਸਵਾਸ ਦੀ ਮਦਦ ਦੇ ਨਾਲ ਸੁਰਤ ਨੂੰ ਉੱਚਾ ਚੁੱਕਿਆ, ਪਹਿਲਾਂ ਤਾਂ ਕੁੰਡਲਨੀ ਜਗਾਉਂਦੇ ਸੀ, ਪਚੰਗਾ ਨਾੜੀ ਜਿਵੇਂ ਸੱਪ ਦੀ ਸਰੀ, ਉਹਦੇ ਰੀੜ੍ਹ ਦੀ ਹੱਡੀ ਦੇ ਨਾਲੇ ਤਿੰਨੇ ਚੱਲਦੀਆਂ, ਉੱਤੇ ਮਾਸ ਚੜਿਆ ਹੁੰਦਾ, ਉਹਨੂੰ ਹੀਟ ਦੀ, ਸਵਾਸ ਦੀ ਹੀਟ ਗਰਮੀ ਦੇ ਨਾਲ ਉਤਾਰ ਦੇ, ਅੰਦਰ ਲਾਈਟ ਪੈਦਾ ਕਰਦੇ। ਪਰ ਗੁਰੂ ਬਾਬਾ ਜੀ ਨੇ ਸੁਰਤ ਅਤੇ ਸ਼ਬਦ ਦਾ ਮਾਰਗ ਲਿਆਂਦਾ ਕਿ ਸੁਰਤ ਨੂੰ ਹੀ ਸਵਾਸ ਦੇ ਨਾਲ ਉੱਚਾ ਚੱਕੋ, ਸ਼ਬਦ ਨਾਲ ਜੋੜੋ। ਜੈਸੇ ਜਲ ਮੈਂ ਕਮਲ ਨਰਾਲਮ ਮੁਰਗਾਈ ਨੇ ਸੈਣ, ਸੁਰਤ ਸ਼ਬਦ ਪਵ ਸਾਗਰ ਤਰੀਏ ਨਾਨਕ ਨਾਮ ਬਖਾਣ। ਸੁਰਤ ਉਸ ਪਾਸੇ ਵੱਲ ਨੂੰ ਚੱਲਦੀ ਹੈ, ਇਹਦਾ ਸਫ਼ਰ ਉੱਧਰ ਨੂੰ ਚੱਲਦਾ, ਉਹਨੂੰ ਆਤਮ ਮਾਰਗ ਕਿਹਾ, ਜਿਸ ਪਾਸਿਓਂ ਸ਼ਬਦ ਦੀ ਧੁਨ ਆਉਂਦੀ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਹੁਣ ਆ ਗਿਆ ਚੱਕਰ ਜਿੱਥੇ ਅੱਖ ਨੱਕ ਦੀ ਜੜ ਹੈ, ਇੱਥੇ ਧਿਆਨ ਧਰਿਆ ਜਾਂਦਾ ਗੁਰ ਕੀ ਮੂਰਤ। ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ, ਗੁਰਮੂਰਤ ਗੁਰ ਸ਼ਬਦ ਹੈ, ਤਿੰਨ ਧਿਆਨ ਨੇ, ਪ੍ਰਤੀਕ ਸੰਪਤ ਅਹੰਗ੍ਰਹਿ ਧਿਆਨ। ਪ੍ਰਤੀਕ ਮੰਨ ਕੇ ਚੱਲੇ, ਸਾਕਾਰ ਮੰਡਲ ਤੋਂ ਉੱਪਰ ਉੱਠੇ, ਸਹੰਸਰਾਰ ਦਲ ਕਮਲ ਚੋਂ ਲੰਘ ਕੇ, ਧਿਆਤਾ ਧਿਆਨ ਧੀ ਇਹ ਤ੍ਰਿਕੁਟੀ ਟੁੱਟੀ, ਗਿਆਤਾ ਗਿਆਨ ਗੀ ਇੱਕ ਹੋਇਆ, ਦਸਮ ਦੁਆਰਾ ਅਗਮ ਅਪਾਰਾ, ਪਰਮ ਪੁਰਖ ਕੀ ਘਾਟੀ, ਅਨਹਤ ਬਾਣੀ ਥਾਲ ਨਰਾਲਾ। ਤਾਂ ਕੀ ਧੁਨ ਮੋਹੇ ਗੋਪਾਲਾ, ਅਨੁਭਵੀ ਮਹਾਂਪੁਰਸ਼ਾਂ ਨੇ ਇਸ ਨੂੰ ਡੈਮੋਸਟਰੇਟ ਕਰਨ ਵਾਸਤੇ
ਇਸ ਤਰ੍ਹਾਂ ਦੇ ਨਾਲ ਦਰਸਾਇਆ ਹੈ ਕਿਉਂਕਿ ਅੱਜ ਮੀਡੀਏ ਦਾ ਯੁੱਗ ਹੈ। ਤੁਸੀਂ ਰਤਵਾੜਾ ਸਾਹਿਬ .com 'ਤੇ ਜਾਓ, ORG 'ਤੇ ਜਾਓ, ਉੱਥੇ ਸਾਰਾ ਡਿਟੇਲ 'ਚ ਦੱਸਿਆ ਜੋ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਧੰਨ ਧੰਨ ਜਗਤ ਮਾਤਾ ਮਾਤਾ ਅਜੀਤ ਕੌਰ ਜੀ ਨੂੰ ਜੋ ਉਪਦੇਸ਼ ਬਖਸ਼ਿਆ ਕਿ ਕਿਵੇਂ ਸੁਰਤ ਨੂੰ ਸ਼ਬਦ ਨਾਲ ਜੋੜਨਾ, ਉਹ ਸਾਰੀ ਡਿਟੇਲ 'ਚ ਗੱਲ ਉੱਥੇ ਕੀਤੀ ਹੈ। ਜਿਹੜੀ ਅਨੁਭਵ ਦੀ ਇਹ ਬਾਤ ਅਗੰਮਕੀ ਹੈ, ਜਿਹੜੇ ਸ਼ੌਂਕ ਰੱਖਦੇ ਨੇ ਜ਼ਰੂਰ ਇਸ ਰਸਤੇ ਨੂੰ ਅਪਣਾਓ। ਇਹਨੂੰ ਆਤਮ ਮਾਰਗ ਕਿਹਾ। ਜੋ ਮੈਗਜ਼ੀਨ ਵੀ ਰਤਵਾੜਾ ਸਾਹਿਬ ਤੋਂ ਰਿਲੀਜ਼ ਹੋਇਆ 25 ਸਾਲ ਪਹਿਲਾਂ, ਉਹਦਾ ਨਾਮ ਹੀ ਆਤਮ ਮਾਰਗ ਹੈ, ਜੋ ਗੁਰਬਾਣੀ ਦੇ ਪ੍ਰਕਾਸ਼ ਵਿੱਚ ਹਰ ਸਾਲ ਹਰ ਮਹੀਨੇ ਛਪਦਾ ਇੱਥੇ ਪਹੁੰਚਦਾ ਹੈ। ਸੋ ਕਰਦੇ ਕਰਦੇ ਕਿੱਡੀ ਅਵਸਥਾ ਪ੍ਰਾਪਤ ਹੋ ਗਈ, ਗੁਰਮੁਖ ਰੋਮ ਰੋਮ ਹਰ ਧਿਆਵੇ। ਫਿਰ ਆ ਸਾਰੀ ਕਾਇਨਾਤ 'ਚੋਂ ਜਿਹੜਾ ਜਾਪ ਹੈ ਇਹ ਅਜੱਪਾ ਬਣ ਗਿਆ, ਆਪੇ ਹੀ ਹੁੰਦਾ, ਫਿਰ ਕੁਝ ਕਰਨ ਦੀ ਲੋੜ ਨਹੀਂ। ਬਿਨ ਜੇਬਾ ਜੋ ਜਪੇ ਹੈ ਆਏ, ਫਿਰ ਤਜੀਬਾ ਦੀ ਵੀ ਲੋੜ ਨਹੀਂ, ਹੱਥਾਂ ਤੋਂ ਬਿਨਾਂ ਹੁੰਦਾ, ਪੈਰਾਂ ਤੋਂ ਬਿਨਾਂ ਇਹ ਸਫ਼ਰ ਤੈਅ ਹੁੰਦਾ ਹੈ। ਫਿਰ ਤਾਂ ਸਾਰੀ ਹਰ ਹੱਟ ਪੀ ਤੂੰ ਕਰੇ, ਬੋਲੇ ਭਲੀ ਬਾਣ ਕਵੀ ਤੂੰ ਕਰਤਾ ਤੂੰ ਹੁਆ, ਮੁਝਵੇ ਰਹਾ ਨਾ ਹੋ ਜਬ ਆਪਾ ਪਰਕਾ ਮਿਟ ਗਿਆ, ਜਦ ਦੇਖੋ ਤਤ ਤੂੰ, ਇਹ ਤਾਂ ਤੂੰ ਹੀ ਮੋਹੇ ਨਾ। ਇਹ ਹੈ ਸਤਸੰਗ ਦੀ ਨਿਸ਼ਾਨੀ। ਸਤਸੰਗਤ ਕੈਸੀ ਜਾਣੀ ਹੈ ਜਿੱਥੇ ਇੱਕੋ ਨਾਮ ਬਖਾਣੀ ਹੈ। ਇਹ ਨਿਸ਼ਾਨੀ ਸਾਧਕੀ ਜਿਸ ਭੇਟਤ ਤਰੀ ਹੈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹੇ ਪਾਈ, ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਿਆਈ। ਫਿਰ ਗੁਰੂ ਕਿੱਡਾ ਉਪਦੇਸ਼, ਇਹ ਬਾਣੀ ਉਪਦੇਸ਼ ਕੀ ਬਖਸ਼ਿਸ਼ ਕਰਦੀ ਹੈ। ਜਿਸਨੂੰ ਦਿਆਲ ਹੋਵੇ ਮੇਰਾ ਸਵਾਮੀ, ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੇ, ਜਨ ਨਾਨਕ ਉਹ ਗੁਰਸਿੱਖ ਜਿਸਨੂੰ ਇਹ ਗੁਰਬਾਣੀ ਉਹ ਉਪਦੇਸ਼ ਜੀਵ ਤੇ ਬ੍ਰਹਮ ਦੀ ਅਭੇਦਤਾ ਦਾ ਸੁਣਾਉਂਦੀ ਹੈ। ਕਹਿੰਦੇ ਉਹਦੀ ਤਾਂ ਧੂੜ ਫਿਰ ਕਿੰਨੀ ਪਵਿੱਤਰ ਹੋ ਜਾਂਦੀ, ਮੁੱਖ ਤੋਂ ਬਚਨ ਆਉਂਦੇ, ਉਹ ਵੀ ਅੰਦਰ ਦਾ ਹੀ ਰਸਤਾ ਦਰਸਾਉਂਦੇ, ਜਿੱਥੇ ਚਰਨ ਰੱਖ ਦੇਣ ਸੰਗਤਾਂ ਦੇ ਚਰਨ ਪੈਂਦੇ, ਉਹ ਧੂੜ ਕਿੰਨੀ ਪਵਿੱਤਰ ਹੋ ਜਾਂਦੀ, ਧੂੜੀ ਲੇਖ ਮਿਟਾ ਦਿੰਦੀ, ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈ ਹੈ। ਸੋ ਇੱਥੇ ਸਾਨੂੰ ਇਹ ਧੂੜ ਮਿਲੀ, ਗੁਰੂ ਦੇ ਦਰ ਤੇ ਆਏ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰੇ ਨਾਮ ਜਪਾਵੇ। ਸੋ ਇਹ ਸਾਰੇ ਦੁੱਖਾਂ ਦਾ ਸਾਰੇ ਰੋਗਾਂ ਦਾ ਇਲਾਜ ਹੈ। ਆਓ ਜਪੀਏ, ਸਮਾਪਤੀ ਕਰੀਏ। ਸਾਰੇ ਪ੍ਰਬੰਧਕਾਂ ਦਾ ਧੰਨਵਾਦ, ਸੰਗਤਾਂ ਧੰਨਤਾ ਯੋਗ ਹਨ ਜੋ ਇੰਨੇ ਪਿਆਰ ਨਾਲ ਬੈਠ ਕੇ ਸਤਸੰਗ ਕੀਤਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਦਾ ਕੋਟਾਨ ਕੋਟ ਵਾਰ ਧੰਨਵਾਦ ਨਮਸਕਾਰ ਕਰਦੇ ਹੋਏ ਆਓ ਇਹ ਅਭਿਆਸ ਕਰਦੇ ਕਰਦੇ ਸਮਾਪਤੀ ਕਰੀਏ। ਉਪਰੰਤ ਅਗਲਾ ਪ੍ਰੋਗਰਾਮ ਪ੍ਰਬੰਧਕ ਆਪ ਜੀ ਨੂੰ ਦੱਸਣਗੇ। ਆਓ ਸਾਰੇ, ਕੋਈ ਰਸਨਾ ਖਾਲੀ ਨਾ ਰਹੇ। ਸਾਥ ਸਾਥ ਸਿਮਰੂ ਗੋਬਿੰਦ, ਮਨ ਅੰਤਰ ਕੀ ਉਤਰੇ ਜਿੰਦ, ਵਾਹੇ।
ਵਾਹਿਗੁਰੂ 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 ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਨਾਲ ਰਹਤ ਮਨ ਮੇਰੇ ਦੁੱਖ ਸਾਬੀ ਸਾਰਨਾ ਕੀ ਕਰੂ ਏ ਕਹਿ ਨਾਨਕ ਮਨ ਮੇਰੇ ਸਦਾ ਹਰ ਨਾਲ ਸਦਾ ਸਿਦ ਸਲਾ ਤੇਰੀ ਆਮ ਮਨ ਬਸਾਵੇ ਆਮ ਨਾਨਕ ਕਿਆ ਨਹੀਂ ਕਰ ਚਾ ਨਾਮ ਮੇਰਾ ਆਧਾਰੂ ਸਾਤ ਨਾਮ ਆਧਾਰ ਮੇਰਾ ਦਿਨ ਭੁੱਖਾਂ ਸਭ ਗਵਾਈਆਂ ਕਹਿ ਨਾਨਕ ਸੁਣੋ ਸੰਤੋ ਉਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੂ ਅਜੀ ਪੰਚ ਦੂਤ ਕਾਲ ਕੰਤਕ ਤੁਰ ਕਰਮ ਪਾਇਆ ਤੂ ਤਿਨ ਕੋ ਸੇ ਨਾਮ ਹਰ ਕੇ ਲਾਗੇ ਪਾਰ ਬ੍ਰਹਮ ਪ੍ਰਭ ਪਾਇਆ ਤੇਰੇ ਸਗਲ ਵਿਸੂਰੇ ਦੁੱਖ ਰੋਗ ਸੁਣ ਤੇ ਪਨਿਤ ਕਹਿ ਤੇ ਪਵਿੱਤ ਸਤਪੁਰ ਰਿਹਾ ਭਰਪੂਰੇ ਪਵਨ ਗੁਰੂ
रात दोए दाई दाया खिले सगल जगत के दूर जिनी नाम ते आया गे मशकत काल कुटे रुख वाहे गुरु जी का वाहे गुरु जी तू ठाकुर तू